ਤੇ ਮਹਾਰਾਜ ਕਹਿੰਦੇ ਕੌਣ ਆ ਤੂੰ? ਕਹਿੰਦਾ ਮੈਂ ਸੁਲੇਮਾਨ। ਸਿੱਧਾ ਕਹਿੰਦਾ ਮੈਂ ਸੁਲੇਮਾਨ। ਕਹਿੰਦੇ ਸੁਲੇਮਾਨ ਹਾਂ ਕੀ ਚਾਹੁੰਦਾ, ਕੀ ਚਾਹੀਦਾ ਤੈਨੂੰ? ਕਹਿੰਦਾ ਮੁਝੇ ਨਜਾਤ ਚਾਹੀਏ, ਮੈਨੂੰ ਮੁਕਤੀ ਚਾਹੀਦੀ ਆ। Coming back to the Suleman di Sakhi, this was in 1967. And obviously this is Suleman, obviously he came with Nader Shah. Nader Shah, one of the Mughals who came, and then Suleman was there like the chief priest, ਕਹਿੰਦੇ Shahi ਪੀਰ ਉਹਨੂੰ ਕਹਿੰਦੇ ਨੇ, ਪੀਰ ਆਪਣੇ ਸੰਤ ਮਹਾਤਮਾ ਕਹਿੰਦੇ ਹੁੰਦੇ ਪੀਰ ਕਹਿੰਦੇ। he had a lot of Shakti and he had ਉਹਨੇ ਭੂਤ ਪਾਤ ਵਾਸ ਕੀਤੇ ਹੋਏ ਸੀਗੇ, which the usual the India ਦੇ ਵਿੱਚ ਤੁਸੀਂ ਜਾਓ they have this thing which ਭੂਤ ਵਾਸ ਕੀਤੇ ਹੁੰਦੇ ਨੇ। ਉਹਨਾਂ ਤੋਂ ਫਿਰ ਭੂਤਾਂ ਤੋਂ ਕੰਮ ਲੈਂਦੇ ਹੁੰਦੇ ਸੀ, like they used to do like ਕਿਸੇ ਦਾ ਕੁਛ ਟੂਣਾ ਕਰਨਾ, ਕਿਸੇ ਦਾ ਮਾੜਾ ਕਰਨਾ, ਉਹਨਾਂ ਨੂੰ ਭੂਤਾਂ ਨੂੰ ਭੇਜ ਦਿੰਦੇ ਸੀ, and they used to sort of do all that. They used to win wars like that, isn't it? They used to win wars as well. Yeah. So they used to put like a jaddu on the other army. That's why they kept. This is why they were like they fell when the Singhs came along, when the Upper Forge came, completely fell because Shahid Singh naal hunde, Shahid Singh they completely fell down because what can they do against Guru Sahib Ji's forge, you know? ਜੇ 40 ਸਿੰਘ ਹੁੰਦੇ ਸੀ ਉਹਨਾਂ ਨਾਲ 4000 ਸ਼ਹੀਦ ਫੌਜ ਹੁੰਦੀ ਸੀਗੀ। ਮਹਾਰਾਜ ਦੇ ਨਾਲ ਸ਼ਹੀਦ ਫੌਜ ਜਿਹੜੀਆਂ ਉਹੀ ਲੜਦੀਆਂ ਹੁੰਦੀਆਂ ਸੀ ਜ਼ਿਆਦਾ। ਫਿਰ ਉਹ ਜਿਹੜੇ ਉਹਨਾਂ ਭੂਤ ਪ੍ਰੇਤ ਹੁੰਦੇ ਸੀ ਉਹਨਾਂ ਨੇ ਕਿੱਥੇ ਸ਼ਹੀਦਾਂ ਸਾਹਮਣੇ ਕਿੱਥੇ ਟਿਕਣਾ। ਐਂਡ ਉਹ ਭੂਤ ਪਾਤ ਉਹਦੇ ਵਸ ਕੀਤੇ ਹੋਏ ਸੀਗੇ। ਐਂਡ ਦੈਨ ਦਿਸ ਵਾਜ਼ 1000 years ago. So at the time of Nader Shah, when they came around, and what he was like, he died. When he died, they took his root to Dharam Raj, and Dharam Raj they called jaake Dharam Raj ne onu obviously said that obviously you died. He was about 70 years old when he died. So the Dharam Raj said that because tu puta de to kol kam kum lenda hunda siga, you was kitte se I'm going to put you into the Pret Juni as well. Poot Pret. There are Poot Pret according to Gurbani as well. There are Poot Pret. If you look at the Sakhis of Guru Amar Das Ji Maharaj, Makho dance hoya, there was a dance which Maharaj had released him, and at the time of Guru Tegh Bahadur Maharaj Ji, there were like lots of dev and dance around there as well, ਜਿਨ੍ਹਾਂ ਨੇ Maharaj ਨੇ ਉਧਾਰ ਕੀਤਾ ਸੀਗਾ। And then they said I'm going to give you a Pret Juni. ਤੇ ਕਹਿੰਦਾ ਉਦੋਂ ਮੈਂ ਧਰਮ ਰਾਜ ਨੂੰ ਪੁੱਛਿਆ, right, then when will I be released? He said you will be there for about 1000 years. Your Juni is going to be like, your age is going to be 1000 years. So 1000 years. He said, yeah, you should be lucky 1000 years. Yeah. they go up to 4 yug in the umar. 4 yug. कहते 10,000 साल, lakh year, मतलब 100,000 years, 200,000 years, ਏਦਾਂ ਦੀ ਲੰਮੀ ਉਮਰ ਹੁੰਦੀ ਹੈ। ਕਹਿੰਦੇ lucky you getting 1000 year sentence. ਕਹਿੰਦੇ ਫਿਰ ਤੂੰ ਛੁੱਟੇਗਾ ਕਦੋਂ? ਕਿ ਉਹਨੇ ਪੁੱਛਿਆ ਮੈਂ ਛੁੱਟੇਗਾ ਕਦੋਂ? ਦੈਨ ਧਰਮ ਰਾਜ ਸੈਡ ਗੁਰੂ ਨਾਨਕ ਦੇਵ ਜੀ ਹੋਣਗੇ 500 ਸਾਲ ਬਾਅਦ, ਆਫਟਰ 500 years, ਦੈਨ ਗੁਰੂ ਨਾਨਕ ਦੇਵ ਜੀ ਉਹਨਾਂ ਦੀਆਂ ਸ਼ਕਤੀਆਂ ਵਰਤਣਗੀਆਂ ਸਿੱਖ ਸੰਤਾਂ ਦੇ ਰੂਪ ਦੇ ਵਿੱਚ। ਉਹਨਾਂ ਦੀ ਸ਼ਕਤੀ ਗੁਰੂਆਂ ਦੀ ਹੋਏਗੀ, ਬਲ ਸਿੱਖਾਂ ਦੇ ਸੰਤਾਂ ਦੇ ਥਰੂ ਜਾਏਗੀ ਸ਼ਕਤੀ, ਜਿਨ੍ਹਾਂ ਦੇ ਵਿੱਚ ਉਹਨੇ ਨਾਮ ਲਏ, ਬਾਬਾ ਮਸਤੂਆਣਾ ਵਾਲੇ, ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਬਾਬਾ ਰੇਰੂ ਸਾਹਿਬ ਵਾਲੇ, ਸੰਤ ਮਹਾਰਾਜ, ਐਂਡ ਆਲ ਦੈਟ। ਹੀ ਟੁਕ ਆਲ ਦੇਅਰ ਨੇਮਸ। ਕਹਿੰਦਾ ਧਰਮ ਰਾਜ ਨੇ ਮੈਨੂੰ ਸਾਰੇ ਨਾਮ ਦੱਸੇ ਕਿ ਆਹ ਮਹਾਂਪੁਰਸ਼ ਹੋਣਗੇ ਜਿਨ੍ਹਾਂ ਕੋਲ ਸ਼ਕਤੀਆਂ ਹੋਣਗੀਆਂ। ਕਹਿੰਦੇ ਫਿਰ ਮੇਰਾ ਟਾਈਮ ਦੱਸੋ? ਕਹਿੰਦੇ ਤੇਰਾ ਟਾਈਮ ਹੋਏਗਾ ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ ਜਿਹੜੇ ਹੋਣਗੇ, ਉਹਨਾਂ ਨੇ ਤੇਰਾ ਉਧਾਰ ਕਰਨਾ। ਦਿਸ ਵਾਸ ਧਰਮ ਰਾਜ ਟੋਲਡ ਹਿਮ 1000 years ago ਵੀ ਏਦਾਂ ਦਾ ਹੋਣਾ। ਲਾਈਕ ਆਲ ਦ ਹਿਸਟਰੀ ਇਜ਼ ਰਿਟਨ। ਜਿੱਦਾਂ 10ਵੇਂ ਪਾਤਸ਼ਾਹ ਦੇ ਟਾਈਮ 'ਤੇ ਵੀ ਮਾਤਾ ਜੀ ਨੂੰ ਸਾਰਾ ਕੁਛ ਦਿਸ ਗਿਆ ਸੀਗਾ ਬਈ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਣੀ ਹੈ, ਛੋਟੇ ਸਾਹਿਬਜ਼ਾਦੇ ਦੇ ਪਰਿਵਾਰ ਵਿਛੋੜਾ ਹੋ ਜਾਣਾ, ਮਾਤਾ ਜੀ ਨੂੰ ਸਾਰਾ ਕੁਛ ਦਿਸ ਗਿਆ ਸਮਾਧੀ ਦੇ ਵਿੱਚ। ਅਤੇ ਓਬਵੀਅਸਲੀ ਮਹਾਰਾਜ ਨੂੰ ਜਾ ਕੇ ਬੇਨਤੀ ਕੀਤੀ ਵੀ ਮਹਾਰਾਜ ਜੀ ਇੱਦਾਂ ਮੈਨੂੰ ਦੱਸੋ, ਦਿਸਿਆ ਸਾਰਾ। ਕਹਿੰਦੇ ਹੁਣ ਇਵੇਂ ਹੀ ਆ, ਸਾਰਾ ਕੁਛ ਲਿਖਿਆ ਇੱਦਾਂ ਹੀ ਆ। ਕਹਿੰਦੇ ਮਹਾਰਾਜ ਮੇਰੇ ਤੋਂ ਤਾਂ ਨਹੀਂ ਦੇਖਿਆ ਜਾਣਾ। ਅਤੇ ਫਿਰ ਮਾਤਾ ਜੀ ਨੇ ਬੇਨਤੀ ਕੀਤੀ ਬਈ ਮਾਤਾ ਜੀ ਕਹਿੰਦੇ ਮੈਂ ਸਰੀਰ ਛੱਡ ਜਾਣਾ, ਮੇਰੇ ਤੋਂ ਨਹੀਂ ਦੇਖਿਆ ਜਾਣਾ। ਕਹਿੰਦੇ ਬਈ ਤੁਸੀਂ ਸਰੀਰ ਛੱਡ ਜਾਓ, ਇਫ ਯੂ ਕਾਂਟ ਸੇ ਦੈਨ ਯੂ ਹੈਵ ਟੂ ਲਿਵ, ਬਟ ਇਟਸ ਗੋਇੰਗ ਟੂ ਹੈਪਨ, ਇਟਸ ਗੋਇੰਗ ਟੂ, ਦਿਸ ਇਜ਼ ਦ ਵੇ। ਫਿਰ ਕਹਿੰਦਾ ਉਹੀ ਤੇ ਧਰਮ ਰਾਜ ਨੇ ਕਹਿੰਦਾ ਜਿਹੜਾ ਲਿਖਿਆ ਹੁੰਦਾ ਨਾ ਸਾਰਾ, ਇਟ ਆਲ ਹੈਪਨਸ ਐਂਡ ਦੈਨ ਰੀਜ਼ਨਸ ਬਣਦੇ ਜਾਂਦੇ ਨੇ। ਫਿਰ ਕਹਿੰਦਾ ਫਿਰ ਜਦੋਂ ਡੈਡ obviously interviewed him in 1968 when they went to India. There's a recording of it as well. So your own father interviewed? My father interviewed him. Yeah, this is about an hour. And so Suleman, he possessed the boy? Yes. He possessed the boy. Oh, ki hoya? Then after 500 years, he was in his like Poti Juni de viche siga. This is about 1000 years ਜਦੋਂ ਉਹਦੇ ਕੰਪਲੀਟ ਹੋਣ ਲੱਗੇ ਸੀਗੇ, how it all happened. ਤੇ ਜਦੋਂ ਉਹ ਸੁਲੇਮਾਨ ਜਿਹੜਾ ਜਦੋਂ when he was a peer na, at that time he used to like he was married when he came to India. He got remarried again to a Hindu girl. So obviously they had a daughter, and they had a daughter who used to like ਉਹਨਾਂ ਦੇ ਕੋਲ ਪਿੰਡ ਦੇ ਕੋਲ ਇੱਕ ਖੂਹ ਹੁੰਦਾ ਸੀ, ਉੱਥੇ ਪਾਣੀ ਭਰਨ ਜਾਂਦੀ ਹੁੰਦੀ ਸੀਗੀ, and ਉੱਥੇ ਪਾਣੀ ਭਰਨ ਜਾਂਦੀ ਹੁੰਦੀ ਸੀ, and then she ran away with this
ਕੋਈ ਉੱਥੇ ਹਿੰਦੂ ਮਹਾਤਮਾ ਸਾਧੂ ਹੁੰਦਾ ਸੀ, ਉਹਦੇ ਨਾਲ ਦੌੜ ਗਈ, ਉਹਦੇ ਨਾਲ ਚਲੀ ਗਈ। ਸੋ ਉਹਦੀ ਢੂੰਡ ਦੇ ਵਿੱਚ ਹੀ ਨਾ ਕਹਿੰਦਾ ਮੈਂ ਉਹਨੂੰ ਲੱਭ ਕੇ ਉਹਨੂੰ ਮਾਰ ਦੇਣਾ, ਛੱਡਣਾ ਨਹੀਂ ਉਹ ਜਿਹੜਾ ਮਹਾਤਮਾ ਜਿਹੜਾ ਸੀਗਾ, ਮੇਰੀ ਡਾਟਰ ਨੂੰ ਲੈ ਗਿਆ। ਹਾਊ ਡੇਅਰ ਹੀ ਡਜ਼ ਦੈਟ, ਮੇਰੀ ਬੇਇੱਜ਼ਤੀ ਐਂਡ ਆਲ ਦੈਟ। ਸੋ ਕੀ ਹੋਇਆ, ਐਂਡ ਦੈਨ ਦਿਸ ਇਜ਼ 1000 years ਜਦੋਂ ਲੰਘੇ, ਹੀ ਵਾਜ਼ ਔਨ ਹਿਸ, ਉਹਦੀ ਰੂਹ ਜਿਹੜੀ ਸੀਗੀ ਉਹਦੀ ਕਬਰ 'ਤੇ ਸੀਗੀ। ਇਸ ਕਬਰ ਇਜ਼ ਸਟਿਲ ਦੇਅਰ ਇਨ ਇੰਡੀਆ। ਮੁਗਲ ਖੇੜਾ ਇੱਕ ਪਿੰਡ ਹੈਗਾ, ਇਸ ਕਬਰ ਇਜ਼ ਸਟਿਲ ਦੇਅਰ, ਇਜ਼ ਰਿਟਨ ਇਨ ਸੁਲੇਮਾਨ ਦੀ ਕਬਰ। ਉੱਥੇ ਜਾ ਕੇ ਲੋਕੀ ਚਾਦਰਾਂ ਚੜਾਉਂਦੇ, ਥਿੰਕਿੰਗ ਦੈਟ ਆਮ ਅ ਪੀਰ ਐਂਡ ਆਲ ਦੈਟ, ਦੇ ਡੋਂਟ ਈਵਨ ਰੀਅਲਾਈਜ਼ ਦੈਟ ਆਮ ਐਜ਼ ਅ ਪ੍ਰੇਤ। ਐਂਡ ਕੀ ਹੋਇਆ ਫਿਰ, ਉੱਥੇ ਮੁੰਡੇ ਸਕੂਲ 'ਤੇ ਤੁਰੇ ਆਉਂਦੇ ਸੀਗੇ, ਕਹਿੰਦੇ ਇੱਕ ਮੁੰਡੇ ਨੇ ਕੀ ਕੀਤਾ, ਮੇਰੀ ਕਬਰ 'ਤੇ ਆ ਕੇ ਪਿਸ਼ਾਬ ਕਰਨ ਲੱਗ ਗਿਆ। ਵੀ ਡੋਂਟ ਬਿਲੀਵ ਇਨ ਦਿਸ ਥਿੰਗਸ। ਕਹਿੰਦਾ ਮੈਂ ਉੱਥੇ ਮਾਈ ਰੂਹ ਵਾਜ਼ ਸਿਟਿੰਗ ਦੇਅਰ। ਕਹਿੰਦਾ ਜਦੋਂ ਮੈਂ ਮੁੰਡੇ ਵੱਲ ਦੇਖਿਆ ਨਾ, ਉਹੀ ਮੁੰਡਾ ਜਿਹੜਾ ਮੇਰੀ ਕੁੜੀ ਨੂੰ ਲੈ ਕੇ ਗਿਆ ਸੀ। ਸੋ ਦ ਰੀਜ਼ਨ ਬਣਦੇ ਗਏ ਸਾਰੇ। ਜਦੋਂ ਕਹਿੰਦਾ ਦੇਖਿਆ ਨਾ ਕਿ ਆਹੀ ਆ ਜਿਹੜਾ ਮੇਰੀ ਕੁੜੀ ਨੂੰ ਲੈ ਕੇ ਗਿਆ ਸੀਗਾ, ਕਹਿੰਦਾ ਮੈਨੂੰ ਫੜ ਲਿਆ। ਕਹਿੰਦਾ ਇਹਨੂੰ ਮੈਂ ਫੜ ਲਿਆ, ਕਹਿੰਦਾ ਇਹਨੂੰ ਮੈਂ ਆਈ ਵਾਜ਼ ਅਟੈਚਡ ਟੂ ਹਿਮ। ਕਹਿੰਦਾ ਦ ਓਨਲੀ ਥਿੰਗ ਆਈ ਡਿਡਨਟ ਡੂ ਇਜ਼ ਕਿਲ ਹਿਮ। ਅਪਾਰਟ ਫਰੋਮ ਦੈਨ ਅੱਗ ਚੱਕ ਕੇ ਮੂੰਹ 'ਚ ਪਾ ਲੈਂਦਾ ਸੀ when he was possessed। ਕਹਿੰਦਾ ਮੈਨੂੰ ਉਹ ਕੁਛ ਕੀਤਾ, ਕਹਿੰਦਾ ਇਟਸ ਅਨਬੇਅਰੇਬਲ ਟੂ ਅ ਹਿਊਮਨ ਬੋਡੀ। ਕਹਿੰਦਾ ਇਹਨੂੰ ਮੈਂ ਉਹ ਤਕਲੀਫਾਂ ਦੇ ਦਿੱਤੀਆਂ, ਆਈ ਡਿਡਨਟ ਵਾਂਟ ਹਿਮ ਟੂ ਡਾਈ ਆਈਦਰ। ਕਹਿੰਦੇ ਫਿਰ ਜਦੋਂ ਮੈਨੂੰ ਕਿਸੇ ਨੇ ਦੱਸਿਆ, ਮੈਨੂੰ ਪੀਰਾਂ ਦੇ ਕੋਲ ਲੈ ਕੇ ਜਾਂਦੇ ਹੁੰਦੇ ਸੀਗੇ, ਮੌਲਵੀਆਂ ਦੇ ਕੋਲ ਲੈ ਜਾਂਦੇ ਹੁੰਦੇ ਸੀ। ਮੌਲਵੀ ਤਾਂ ਦਾੜੀ ਫੜ ਲੈਂਦਾ ਸੀ, ਕਹਿੰਦਾ ਡੋਂਟ ਟੱਚ ਮੀ, ਡੋਂਟ ਨੋ ਹੂ ਆਈ ਐਮ। ਫਿਰ ਸਿੱਖ ਮਹਾਤਮਾ ਦੇ ਕੋਲ ਲੈ ਕੇ ਜਾਂਦੇ ਹੁੰਦੇ ਸੀ, ਐਵਰੀਬਡੀ ਟਰਾਈਡ। ਫਿਰ ਰਾਈਟ ਐਟ ਦ ਐਂਡ ਬਾਬਾ ਮੀਆਂ ਸਿੰਘ ਉਹਨਾਂ ਕੋਲ ਲੈ ਕੇ ਗਏ। ਉਹ ਕਹਿੰਦੇ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਨੋਬਡੀ ਕੈਨ ਟੱਚ ਹਿਮ, ਦ ਓਨਲੀ ਪਰਸਨ ਹੂ ਕੈਨ ਟੱਚ ਹਿਮ ਸੀ ਰਾੜਾ ਸਾਹਿਬ ਵਾਲੇ ਕੋਲ ਲੈ ਜਾਓ, ਇਹ ਉੱਥੇ ਤੇ ਜਾ ਕੇ ਇਹਦਾ ਇਲਾਜ ਹੋਣਾ, ਕਿਤੇ ਨਹੀਂ ਹੋਣਾ ਹੋਰ। Baba Mia Singh was from the Nanak Samprada in a village called Siard, which is on the same road as Rara Sahib. But they were very, even though they were attached to Nanak Sir, they were like Maharaj considered them, Sant Maharaj considered them like Gurpura. So they were very, very close from young age. So when Sant Mia Singh Ji saw the boy, they said, "Oh, he's that guy, innit? Send him down the road, basically. There's nothing we can do." So that journey happened on its own. But they were like, he went to Rara Sahib with the parents. Then when they went to Rara Sahib, Maharaj wasn't there. They were in Hapad, a place in UP called Hapad near Delhi. And they were there, so they decided that they'll go to Hapad. And when they went to Hapad, Sant Maharaj was sitting there in Sangat na bachan karde sige. It was probably about 11 o'clock in the morning. ਤੇ ਜਾ ਕੇ ਉੱਥੇ ਨਾ ਪਿੱਛੇ ਪਹਿਲਾਂ ਬੈਠਾ ਸੀਗਾ, ਪਿੱਛੇ ਜਾ ਕੇ ਬੈਠਾ, ਫਿਰ ਅੱਗੇ ਜਾ ਕੇ ਬੈਠ ਗਿਆ। ਸੰਗਤ, ਲੋਟ ਆਫ ਸੰਗਤ ਸਿਟਿੰਗ ਐਂਡ ਮਹਾਰਾਜ ਬਚਨ ਕਰਦੇ ਸੀ। ਜਾ ਕੇ ਸਿਰ ਹਿਲਾਉਣ ਲੱਗ ਗਿਆ, ਪੱਗ ਲੈ ਗਈ, ਤੇ ਮਹਾਰਾਜ ਕਹਿੰਦੇ ਕੌਣ ਆ ਤੂੰ? ਕਹਿੰਦਾ ਮੈਂ ਸੁਲੇਮਾਨ। ਸਿੱਧਾ ਕਹਿੰਦਾ ਮੈਂ ਸੁਲੇਮਾਨ। ਕਹਿੰਦੇ ਸੁਲੇਮਾਨ ਹਾਂ, ਕੀ ਚਾਹੁੰਦਾ, ਕੀ ਚਾਹੀਦਾ ਤੈਨੂੰ? ਕਹਿੰਦਾ ਮੁਝੇ ਨਜਾਤ ਚਾਹੀਏ, ਮੈਨੂੰ ਮੁਕਤੀ ਚਾਹੀਦੀ ਆ। ਸੰਤ ਮਹਾਰਾਜ ਕਹਿੰਦੇ ਇੱਦਾਂ ਕਰ, ਹੁਣ ਅਸੀਂ ਸੰਗਤ ਨਾਲ ਬੈਠੇ ਹਾਂ, ਅਸੀਂ ਸੰਗਤ ਦਾ ਟਾਈਮ ਨਹੀਂ ਖਰਾਬ ਕਰਨਾ, ਤੂੰ ਕੱਲ੍ਹ ਨੂੰ ਸਾਡੇ ਕੋਲ ਆਈ, ਫਿਰ ਕੱਲ੍ਹ ਨੂੰ ਤੇਰੇ ਨਾਲ ਬਚਨ ਕਰਾਂਗੇ, ਹੁਣ ਤੂੰ ਜਾ ਕੇ ਪਿੱਛੇ ਜਾ ਕੇ ਬਹਿ ਜਾ। ਤੇ ਉਹਦੇ ਪੇਰੈਂਟਸ ਇਹਨੂੰ ਉਠਾ ਕੇ ਪਿੱਛੇ ਜਾ ਕੇ ਆਰਾਮ ਨਾਲ ਬਿਠਾਤਾ। ਐਂਡ ਦੂਸਰੇ ਦਿਨ ਇਨ ਦ ਮੋਰਨਿੰਗ ਉਹਨਾਂ ਦੇ ਜਿੱਥੇ ਰਹਿੰਦੇ ਸੀਗੇ, ਮੈਨੂੰ ਕੱਪੜ ਉੱਤੇ ਭੋਰਾ ਬਣਿਆ ਮਹਾਰਾਜ ਦਾ। ਦੈਨ ਦੇਰ ਫਿਊ ਸੰਗਤ ਦੇਰ, ਘਰ ਵਾਲੇ ਸੀਗੇ ਅਬਾਊਟ 20-30 ਆਫ ਦੈਮ, ਐਂਡ ਦੇ ਬ੍ਰੌਟ ਸੁਲੇਮਾਨ ਇਨ ਦੇਰ, ਐਂਡ ਸੰਤ ਮਹਾਰਾਜ ਬੈਠੇ। ਐਂਡ ਦੈਨ ਫਿਰ ਉੱਥੇ ਕਹਿੰਦੇ ਬੈਠੇ, ਸ਼ੁਰੂ ਕੀਤੀ ਗੱਲ ਉਹਨੇ। ਕਹਿੰਦੇ ਤੂੰ ਕੌਣ ਆ? ਕਹਿੰਦੇ ਮੇਰਾ ਨਾਮ ਸੁਲੇਮਾਨ। ਸਾਰੀ ਸਟੋਰੀ ਦੱਸੀ। ਕਹਿੰਦੇ ਭੂਤ ਪ੍ਰੇਤ ਕਿੱਦਾਂ ਬਣਿਆ, ਇੱਦਾਂ ਬਣਿਆ, ਸਾਰਾ ਕੁਛ ਉਹਨੇ ਸਾਰੀ ਸਟੋਰੀ ਦੱਸੀ। ਅੱਛਾ, ਕਹਿੰਦੇ ਹੁਣ ਕੀ ਚਾਹੁੰਦਾ? ਕਹਿੰਦੇ ਮੈਂ ਮੁਕਤੀ ਚਾਹੁੰਦਾ। ਸੰਤ ਮਹਾਰਾਜ ਕਹਿੰਦੇ ਮੁਕਤੀ ਇੱਦਾਂ ਨਹੀਂ ਮਿਲਦੀ ਹੁੰਦੀ, ਮੁਕਤੀ ਮਿਲਦੀ ਆ ਜੁਗਤੀ ਦੇ ਨਾਲ, ਭਗਤੀ ਦੇ ਨਾਲ। ਕਹਿੰਦੇ ਇਹਦੇ ਪਿੱਛੇ ਕਹਿੰਦੇ ਕਈ ਹਜ਼ਾਰ ਜਨਮ ਕਹਿੰਦੇ ਤਪੱਸਿਆ ਕਰਨੀ ਪੈਂਦੀ ਤਾਂ ਜਾ ਕੇ ਮੁਕਤੀ ਮਿਲਦੀ ਆ, ਮੁਕਤੀ ਇੱਦਾਂ ਨਹੀਂ ਮਿਲਦੀ। ਕਹਿੰਦੇ ਤੈਨੂੰ ਸਰੀਰ ਦੇ ਦਿੰਦੇ ਆ, ਇਨਸਾਨੀ ਸਰੀਰ ਦੇ ਦਿੰਦੇ ਆ, ਕਹਿੰਦੇ ਉਸ 'ਚ ਭਜਨ ਪਾਠ ਕਰੀ ਤੇਰੀ ਮੁਕਤੀ ਹੋ ਜਾਏਗੀ। ਫਿਰ ਕਹਿੰਦੇ ਤੇ ਕਹਿੰਦੇ ਤੂੰ ਦੱਸ ਕਿਹੜੇ ਮੁਸਲਮਾਨ ਦੇ ਘਰ ਜਾਣਾ, ਉੱਥੇ ਤੈਨੂੰ ਭੇਜ ਦਿੰਦੇ ਆ। ਕਹਿੰਦੇ ਮੁਸਲਮਾਨ ਨਾ, ਸਿੱਧਾ ਹੀ ਰਿਫਿਊਜ਼ਡ। ਕਹਿੰਦਾ ਮੁਸਲਮਾਨਾਂ ਦੇ ਘਰ ਮੈਂ ਨਹੀਂ ਜਾਣਾ, ਆਈ ਕਾਂਟ। ਤੇ ਫਿਰ ਕਹਿੰਦੇ ਕਿਸੇ ਹਿੰਦੂ ਦੇ ਘਰ ਦੇਖ ਲਾ। ਕਹਿੰਦਾ ਨੋ, ਕਹਿੰਦਾ ਉਹ ਕਰਮਕਾਂਡੀ ਨੇ ਸਾਰੇ। ਕਹਿੰਦਾ ਉੱਥੇ ਵੀ ਕੁਛ ਨਹੀਂ ਹੈ। ਕਹਿੰਦੇ ਫਿਰ ਤੂੰ ਕਿਹਦੇ ਘਰ ਜਾਣਾ? ਕਹਿੰਦੇ ਮਹਾਰਾਜ ਸਿੱਖ ਦੇ ਘਰ ਜਾਣਾ, ਜਿਹੜਾ ਤੁਹਾਡਾ ਸੇਵਕ ਹੋਵੇ, ਜਿੱਥੇ ਮੈਂ ਭਗਤੀ ਕਰਨੀ ਹੈ। ਫਿਰ ਕਹਿੰਦੇ ਬਈ ਚਰਨਜੀਤ ਸਿੰਘ ਕੋਕਾ ਕੋਲਾ ਵਾਲੇ ਉਹਨਾਂ ਦੇ, ਕਹਿੰਦੇ ਦੇ ਹੈਵਨਟ ਗੋਟ ਅ ਚਾਈਲਡ, ਕਹਿੰਦੇ ਯੂ ਵਾਂਟ ਟੂ ਗੋ ਦੇਅਰ? ਤੇ 2 ਮਿੰਟ ਚੁੱਪ ਕਰਕੇ ਕਹਿੰਦੇ ਨਾ ਮਹਾਰਾਜ ਮੈਂ ਨਹੀਂ ਜਾਣਾ ਉੱਥੇ। ਕਹਿੰਦੇ ਇਸ ਟੂ ਮਚ ਮਨੀ ਦੇਅਰ। ਕਹਿੰਦੇ ਮੈਂ ਤਾਂ ਭਗਤੀ ਕਰਨੀ ਆ। ਕਹਿੰਦੇ ਮੈਂ ਉੱਥੇ ਜਾ ਕੇ ਪੈਸੇ ਜੇ ਉਲਝ ਗਿਆ ਜਾ ਕੇ, ਕਹਿੰਦੇ ਮੈਂ ਤਾਂ ਪੁੱਠੇ ਕੰਮ ਕਰਨ ਲੱਗ ਜੂ। ਫਿਰ ਉਹਨਾਂ ਦਾ ਸੇਵਕ ਇੱਥੇ ਗੈਗੜ ਕਹਿੰਦੇ ਨੇ ਉਹਨੂੰ, ਵਾਟ ਇਜ਼ ਨੇਮ, ਕਹਿੰਦੇ ਇਹਦੇ ਘਰ ਤੈਨੂੰ ਭੇਜ ਦਿਓ। ਸੰਤ ਮਹਾਰਾਜ ਦਾ ਨਾ ਹੀ ਵਾਜ਼ ਦੇ ਲਾਈਕ ਜਿਹਦੇ ਅਨਾਊਂਸਮੈਂਟਾਂ ਕਰ ਦਿੰਦੇ ਸੀ ਦੀਵਾਨਾਂ 'ਤੇ। ਤੇ ਕਹਿੰਦੇ ਇਹਦੇ ਘਰ ਤੈਨੂੰ ਭੇਜ ਦਈਏ। ਕਹਿੰਦੇ ਚੁੱਪ ਕਰ ਗਏ। ਕਹਿੰਦੇ ਠੀਕ ਆ, ਇਹਦੇ ਘਰ ਭੇਜ ਦਿਓ ਮੈਨੂੰ। ਤੇ ਉਹ ਕੋਲੇ ਖੜਾ ਸੀ ਸੇਵਾਦਾਰ। ਕਹਿੰਦੇ ਬਈ ਤੈਨੂੰ ਚਾਹੀਦਾ? ਕਹਿੰਦੇ ਮਹਾਰਾਜ ਜੀ ਦੇਖੋ ਆਪ ਜੀ ਦੀ ਕਿਰਪਾ, ਜੀ ਆਪ ਜੀ ਦੀ ਇੱਛਾ, ਪਰ ਡਾਕਟਰਾਂ ਨੇ
ਜਵਾਬ ਦਿੱਤਾ ਹੋਇਆ ਕਿ ਬੱਚਾ ਨਹੀਂ ਹੋ ਸਕਦਾ। ਕਹਿੰਦੇ ਤੈਨੂੰ ਚਾਹੀਦਾ? ਕਹਿੰਦੇ ਹਾਂ ਜਾਂ ਨਾ ਕਰ। ਕਹਿੰਦੇ ਭੂਤ ਨਾ ਸਮਝੀ ਇਹਨੂੰ, ਕਹਿੰਦੇ ਤੇਰਾ ਨਾਮ ਰੋਸ਼ਨ ਕਰੂਗਾ ਇਹ। ਕਹਿੰਦੇ ਮਹਾਰਾਜ ਜੀ ਜਿੱਦਾਂ ਆਪ ਜੀ ਚਾਹੋ। ਸੁਲੇਮਾਨ ਨੂੰ ਪੁੱਛਿਆ ਤੂੰ ਜਾਣਾ ਇਹਦੇ ਘਰ? ਕਹਿੰਦੇ ਹਾਂ ਮਹਾਰਾਜ ਜੀ ਜਾਣਾ। ਸੰਤ ਮਹਾਰਾਜ ਦੇ 2 ਐਪਲ ਚੱਕੇ, ਕਹਿੰਦੇ ਲਿਆ ਆਪਣੀ ਘਰ ਵਾਲੀ ਛਕਾ ਦੇ, ਇੱਕ ਤੂੰ ਆਪ ਛਕ ਲਈ ਕਹਿੰਦੇ। ਐਂਡ ਫਿਰ ਸਾਰੇ ਬਚਨ ਕੀਤੇ, ਸਾਰਾ ਕੁਛ ਹੋ ਗਿਆ। ਐਂਡ ਦੈਨ ਵਿਦਿਨ ਲਾਈਕ month or 2 she conceived. She could not have a child. They had a daughter previous to that who was about 12 years old. After that they couldn't have a child. The doctor and said, so sorry, you can't have it. And she conceived within a month too. She conceived. And the thing with him is that ਜਦੋਂ ਸਰੀਰ ਬੰਦੇ ਦਾ ਜਦੋਂ ਰੂਹ ਅੰਦਰ ਜਦੋਂ ਸਰੀਰ ਬਣਨਾ ਸ਼ੁਰੂ ਹੋ ਜਾਂਦਾ ਨਾ, ਰੂਹ comes in after about 2.5 months when the mother starts to feel the movement of the baby in the stomach. ਤੇ ਇਹ 6 ਮਹੀਨੇ ਲੰਘੇ, ਇਹਦੀ ਰੂਹ ਨਹੀਂ ਗਈ ਸਰੀਰ ਦੇ ਅੰਦਰ। ਤੇ ਉਹਦੇ ਸਰੀਰ 'ਚ ਉਹਦੇ ਮੋਹਨ ਸਿੰਘ ਜਿਹੜਾ ਜਿਹਦੇ 'ਚ ਬੋਲਦਾ ਸੀ ਨਾ, ਉਹਦਾ ਨਾਮ ਸੀ ਮੋਹਨ ਸਿੰਘ। ਉਹਦੇ ਵਿੱਚ ਹੀ ਬੋਲਦਾ ਸੀ, ਉਹਦੇ ਵਿੱਚ ਹੀ ਰਹਿੰਦਾ ਸੀਗਾ। ਤੇ ਫਿਰ ਉਹਦੇ ਪੁੱਛਿਆ ਬੰਦੇ ਸੇਵਕ ਜਿਹੜੇ ਸੀਗੇ, ਮਹਾਰਾਜ ਬਈ ਉਹ ਤਾਂ ਸੁਲੇਮਾਨ ਤਾਂ ਉਹਦੇ ਵਿੱਚ ਹੀ ਬੋਲਦਾ ਹਜੇ, ਉਹ ਤਾਂ ਗਿਆ ਹੀ ਨਹੀਂ ਆਪਣੇ ਸਰੀਰ ਦੇ ਵਿੱਚ। ਤੇ ਨਾਲੇ ਕਹਿੰਦੇ ਵੀ 2-2.5 ਮਹੀਨੇ ਬਾਅਦ ਰੂਹ ਚੱਲ ਜਾਂਦੀ ਸਰੀਰ ਦੇ ਵਿੱਚ। ਕਹਿੰਦੇ ਬੁਲਾਓ ਆਪਾਂ ਨੂੰ ਪੁੱਛ ਲੈਂਦੇ ਹਾਂ ਬਈ ਗੱਲ ਕੀ ਆ। ਔਰ ਹੀ ਵਾਸ ਸਟੇਇੰਗ ਇਨ ਰਾੜਾ ਸਾਹਿਬ, ਉੱਥੇ ਸਿੰਘਾਂ ਦੇ ਨਾਲ ਹੀ ਰਹਿੰਦਾ ਸੀ, ਦੀਵਾਨਾਂ ਤੇ ਚਾਰਾ ਨਾਲ ਜਾਂਦਾ ਹੁੰਦਾ ਸੀਗਾ। ਤੇ ਉਹਨੂੰ ਬੁਲਾਇਆ ਤੇ ਕਹਿੰਦੇ ਸੁਲੇਮਾਨਾ ਤੂੰ ਆਪਣੇ ਮਾਂ ਦੇ ਪੇਟ 'ਚ ਨਹੀਂ ਗਿਆ ਹਜੇ ਤੱਕ? ਕਹਿੰਦੇ ਮਹਾਰਾਜ ਜੀ ਦੇਖੋ ਉੱਥੇ ਨਾ ਨਰਕ ਤੋਂ ਭੈੜਾ, ਜਿੱਦਾਂ ਗੁਰਬਾਣੀ ਦੱਸਦੀ ਆ ਬਈ ਉੱਥੇ ਪੁੱਠਾ ਲਟਕਣਾ ਪੈਂਦਾ। ਕਹਿੰਦੇ ਉੱਥੇ ਨਰਕ is little milder than this. ਕਹਿੰਦੇ it's so difficult to stay there. ਕਹਿੰਦੇ ਮੇਰੇ ਕਿਰਪਾ ਕਰੋ, ਕਹਿੰਦੇ ਮੈਂ ਆਪਣੇ ਜਦੋਂ ਸਰੀਰ ਮੇਰਾ ਬਣ ਜਾਵੇ ਨਾ ਮੈਂ ਜਨਮ ਮੌਕੇ ਹੀ ਜਾਵਾਂ। ਕਹਿੰਦੇ ਉਹ ਤਾਂ ਮਹਾਂਪੁਰਸ਼ਾਂ ਸੰਤਾਂ ਮਹਾਤਮਾ ਦਾ ਹੁੰਦਾ, ਉਹਨਾਂ ਦਾ ਭਾਂਡਾ ਬਣਦਾ ਰਹਿੰਦਾ, ਜਨਮ ਮੌਕੇ ਹੀ ਆਪਣੀ ਕਹਿੰਦੇ ਸਰੀਰ ਦੇ ਵਿੱਚ ਜਾਂਦੇ ਨੇ। ਕਹਿੰਦੇ ਉਹ ਸਿੱਧਾ ਹੀ ਕਹਿੰਦਾ ਮਹਾਰਾਜ ਜੀ ਆ ਮਰਿਆਦਾ ਕਿਹਨੇ ਬਣਾਈ ਆ? ਕਹਿੰਦੇ ਆਪ ਜੀ ਮਰਿਆਦਾ ਬਣਾਉਣ ਵਾਲੇ ਹੋ, ਕਹਿੰਦੇ ਆਪ ਪਰਮੇਸ਼ਰ ਦਾ ਰੂਪ ਹੋ, ਕਹਿੰਦੇ ਜੋ ਤੁਸੀਂ ਚਾਹੋ ਕਰ ਸਕਦੇ ਨੇ। ਤੇ ਉਹ ਕਹਿੰਦਾ ਮੇਰੇ 'ਚ ਇੰਨੀ, ਸੁਲੇਮਾਨ ਦੱਸਦਾ ਸੀ ਡੈਡ ਨੂੰ, ਕਹਿੰਦੇ ਮੈਂ ਮਹਾਰਾਜ ਨੂੰ ਖੁਸ਼ ਕਰ ਲੈਂਦਾ ਸੀ। ਕੁਛ ਮੈਂ ਲੈਣਾ ਹੁੰਦਾ ਸੀ ਨਾ, ਕਹਿੰਦਾ ਉਹਨੂੰ ਖੁਸ਼, ਕਹਿੰਦਾ ਮਹਾਤਮਾ ਤੋਂ ਜੇ ਕੁਛ ਲੈਣਾ ਨਾ ਤੁਸੀਂ ਮਹਾਤਮਾ ਨੂੰ ਖੁਸ਼ ਕਰ ਦਿਓ, ਖੁਸ਼ ਕਰ ਦਿਓ। ਉਹਨਾਂ ਦਾ ਬਚਨ ਮੰਨ ਕੇ ਖੁਸ਼ੀ ਹੁੰਦੀ ਹੈ ਉਹਨਾਂ ਦੀ। ਕਹਿੰਦੇ ਉਹਨਾਂ ਨੂੰ ਮੈਂ ਖੁਸ਼ ਕਰ ਲੈਂਦਾ ਸੀ, ਨਾ ਨਹੀਂ ਸੀ ਕਰਦੇ ਮੈਨੂੰ। ਕਹਿੰਦੇ ਦੇਣਾ ਤਾਂ ਉਹਨਾਂ ਨੇ ਆਪ ਸੀ, ਅਖਵਾਉਂਦੇ ਮੇਰੇ ਮੂੰਹ ਤੋਂ ਸੀ। ਕਹਿੰਦੇ ਹਮੇਸ਼ਾ ਮਹਾਂਪੁਰਸ਼ਾਂ ਦੀ ਇੱਕ ਚਾਲੀ ਹੁੰਦੀ, ਆਪਣੇ ਕੋਲੋਂ ਨਹੀਂ ਕਹਿੰਦੇ ਹੁੰਦੇ, ਖਵਾਉਂਦੇ ਹੁੰਦੇ ਨੇ ਕਿਸੇ ਤੋਂ। ਫਿਰ ਉਹ ਕਹਿੰਦਾ ਵੀ ਮਹਾਰਾਜ ਜੀ ਮੈਨੂੰ ਇੱਦਾਂ ਕਰੋ, ਮੈਂ ਉਸੇ ਟਾਈਮ 'ਤੇ ਜਾਵਾਂ। ਸੰਤ ਮਹਾਰਾਜ ਕਹਿੰਦੇ ਚੱਲ ਬਈ ਹੁਣ ਤੂੰ ਢੀਠ ਹੋ ਗਿਆ ਥੋੜ੍ਹਾ ਜਿਹਾ, ਕਹਿੰਦੇ ਸੁਣਦਾ ਨਹੀਂ ਤੂੰ ਇੱਦਾਂ ਹੀ ਕਰੇਗਾ। ਫਿਰ ਕਹਿੰਦਾ ਚੱਲ ਠੀਕ ਆ, ਫਿਰ ਇੱਦਾਂ ਹੀ ਕਰ ਲੈ। ਉਹਦੀ ਮਦਰ ਦਾ ਸਟਮਕ ਵੀ ਨਹੀਂ ਸੀ ਸ਼ੋ ਕਰਦਾ। 9 months she did not show her stomach at all that she was growing in the womb. And ਜਦੋਂ 9 ਮਹੀਨੇ ਲੰਘੇ, 9.5 ਮਹੀਨੇ ਹੋ ਗਏ, ਕੋਈ ਸਾਈਨ ਆਫ ਬਰਥ ਨਹੀਂ, ਅਜੇ ਵੀ ਉਹਦੇ ਵਿੱਚ ਹੀ ਸੀਗਾ। ਫਿਰ ਉਹਨੂੰ ਬੁਲਾਇਆ, ਉਹ ਕਹਿੰਦੇ ਤੂੰ ਸਰੀਰ 'ਚ ਨਹੀਂ ਗਿਆ? ਕਹਿੰਦੇ ਮਹਾਰਾਜ ਜੀ ਦੇਖੋ 1 ਮਹੀਨਾ ਹੋਰ ਆ, 5 ਅਗਸਤ ਨੂੰ ਆਪ ਜੀ ਦਾ ਜਨਮ ਦਿਨ ਆ, 5 ਅਗਸਤ ਨੂੰ ਮੈਂ ਚਾਹੁੰਦਾ ਮੇਰਾ ਜਨਮ ਹੋਵੇ। ਉਹ ਕਹਿੰਦੇ ਤੇਰੀ ਮਾਂ ਪਰੇਸ਼ਾਨ ਆ, ਡਾਕਟਰ ਪਰੇਸ਼ਾਨ ਆ, ਡਾਕਟਰ ਕਹਿੰਦੇ ਸਾਨੂੰ ਆਪਰੇਸ਼ਨ ਕਰਨਾ ਪਊ, ਦਿਸ ਇਜ਼ ਨਾਟ ਪੋਸੀਬਲ। ਕਹਿੰਦੇ ਮਹਾਰਾਜ ਜੀ ਐਵਰੀਥਿੰਗ ਇਜ਼ ਪੋਸੀਬਲ, ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਕਰ ਸਕਦੇ ਹੋ। ਉਹਦਾ ਜਨਮ ਹੋਇਆ 5 ਅਗਸਤ ਸਵੇਰੇ 2 ਵਜੇ ਆਫਟਰ 10.5 months. ਐਂਡ ਦੈਨ ਵੈਨ ਹੀ ਵਾਸ ਬੋਰਨ, ਸੰਤ ਮਹਾਰਾਜ ਦੱਸਦੇ ਨੇ, ਕਹਿੰਦੇ ਜਦੋਂ ਉਹਦਾ ਸੁਲੇਮਾਨ ਦਾ ਜਨਮ ਇੱਥੇ ਆਇਆ, ਆਸਕ ਮਹਾਰਾਜ ਜਦੋਂ ਇੱਥੇ ਸੀ ਨਾ ਕਿ ਮਹਾਰਾਜ ਕੀ ਹੋਇਆ ਜਦੋਂ ਜਨਮ ਲਿਆ? ਕਹਿੰਦਾ ਜਦੋਂ ਜਨਮ ਲਿਆ ਨਾ, ਜਿਹਦੇ 'ਚ ਬੋਲਦਾ ਸੀਗਾ ਉਹ ਭੱਜਿਆ ਫਿਰੇ ਕਿ ਮੇਰਾ ਬਲੱਡ ਪ੍ਰੈਸ਼ਰ ਹੋ ਗਿਆ, ਕੀ ਹੋ ਗਿਆ, ਫੈਲਟ ਸੋ ਲਾਈਟ ਕਿ ਉਹਦੇ 'ਚ ਰੂਹ ਜਦੋਂ ਚਲੀ ਗਈ। ਉਹਨੇ ਜਾ ਕੇ ਉਹਦੇ ਜਨਮ ਲੈਣਾ, ਜਦੋਂ ਜਨਮ ਲੈਣ ਤੋਂ ਪਹਿਲਾਂ 2 ਵਜੇ ਸੰਤ ਮਹਾਰਾਜ ਦੇ ਉੱਥੇ ਭੋਰੇ ਦੇ ਵਿੱਚ ਗਿਆ, ਆਪਣਾ ਅਸਲੀ ਰੂਪ ਦਿਖਾਇਆ ਉਹਨੇ ਮਹਾਰਾਜ ਨੂੰ ਵੀ ਮੈਂ ਦਿਸ ਇਜ਼ ਮਾਈ ਰੀਅਲ ਰੂਪ ਵੈਨ ਆਈ ਵਾਜ਼ ਇਨ ਮਾਈ ਬੋਡੀ। ਕਹਿੰਦੇ ਜਾ ਹੁਣ ਜਾ ਕੇ ਜਨਮ ਲੈ ਲਾ ਜਾ। ਜਸਟ 2 o'clock 5 ਅਗਸਤ ਸੰਤ ਮਹਾਰਾਜ ਦੇ ਜਨਮ ਦਿਨ ਵਾਲੇ ਦਿਨ ਹੀ ਉਹਦਾ ਜਨਮ ਹੋਇਆ। Thank you for sharing that. I think Garmukh Singh was waiting a long time to get that story. That was in the WhatsApp groups beforehand as well. And just for song. Actually, his name as well. The story about his name as well. Name ਜਦੋਂ ਫਿਰ ਉਹਦਾ ਕੀ ਤਕਰੀਬਨ 2 ਮਹੀਨਿਆਂ ਬਾਅਦ 2.5 ਮਹੀਨੇ ਲੰਘ ਗਏ ਸੀ, ਉਹਦਾ ਨਾਮ ਰੱਖਣਾ ਸੀਗਾ। ਸੰਤ ਮਹਾਰਾਜ ਇਜ਼ ਬਿਜ਼ੀ, ਕਹਿੰਦੇ ਫਿਰ ਫਲਾਣੇ ਤੇ ਅਸੀਂ ਸਾਡੇ ਉੱਥੇ ਅਤਰਸਰ ਗੁਰਦੁਆਰਾ ਹੈਗਾ, ਉੱਥੇ ਸਾਲ 'ਚ ਇੱਕ ਵਾਰੀ ਦੀਵਾਨ ਲੱਗਦੇ ਸੀਗੇ। ਕਹਿੰਦੇ ਉੱਥੇ ਆ ਜਾਓ ਕਿ ਉੱਥੇ ਉਹਦਾ ਨਾਮ ਰੱਖਾਂਗੇ, ਨਾਲੇ ਅਖੰਡ ਪਾਠ ਸਾਹਿਬ ਰੱਖ ਕੇ ਨਾਲੇ ਉੱਥੇ ਨਾਮ ਰੱਖਾਂਗੇ ਆਪਾਂ। ਤੇ ਉਹਨੇ ਆਪਣੀਆਂ ਨਿਸ਼ਾਨੀਆਂ ਦੱਸੀਆਂ ਸੀ ਸਾਰੀਆਂ। ਜਦੋਂ ਸੁਲੇਮਾਨ ਸੀਗਾ ਨਾ ਆਪਣੀ ਜੂਨੀ ਦੇ ਵਿੱਚ, ਵੀ ਹੈਵ ਰਿਕਾਰਡਡ ਦੈਟ ਆਲ, ਇਟਸ ਆਲ ਦੇ ਰਿਕਾਰਡਡ ਬਈ ਨਾਮ ਮੇਰਾ ਇੰਨੇ ਸਾਲ 'ਚ ਮੈਂ ਆਹ ਕਰਾਂਗਾ, ਇੰਨੇ ਸਾਲ 'ਚ ਮੈਂ ਆਹ ਕਰਾਂਗਾ, ਮੇਰਾ ਸਰੀਰ ਇੱਦਾਂ ਦਾ ਹੋਏਗਾ, ਮੇਰਾ ਰੰਗ ਕਾਲਾ ਹੋਏਗਾ, ਮੇਰੇ ਮੱਥੇ 'ਤੇ ਦਾਗ ਹੋਏਗਾ, ਮੇਰਾ ਨਾਮ ਗੁਰਪ੍ਰੀਤ ਸਿੰਘ ਰੱਖਿਆ ਜਾਏਗਾ, ਸਾਰਾ ਕੁਝ ਉਹਨੇ ਦੱਸਤਾ। ਯੂ ਨੋ ਅਵਰ ਨੇਮਸ ਵਿਚ ਹੀ ਚੂਜ਼ ਆਰ ਆਲਰੇਡੀ ਚੋਜ਼ਨ। ਸਾਡੇ ਮੂੰਹ ਦੇ ਵਿੱਚ ਫੁਰਨਾ ਬਣ ਜਾਂਦਾ, ਸਾਡੇ ਅੰਦਰ ਫੁਰਨਾ ਬਣ ਜਾਂਦਾ। ਗੁਰੂ ਦੀ ਖੇਡ ਇੱਦਾਂ ਦੀ ਆ, ਦੁਨਿਆਵੀ ਖੇਡ ਇੱਦਾਂ ਦੀ ਆ ਕਿ ਅਸੀਂ ਸੋਚਦੇ ਅਸੀਂ ਨਾਮ ਦਿੱਤਾ, ਨਾਮ ਧੁਰੋਂ ਲਿਖੇ ਆਉਂਦੇ ਨੇ ਸਾਰੇ, ਅਸੀਂ ਸਿਰਫ ਬਸ ਉਹ ਪੱਕਾ ਕਰ ਦਿੰਦੇ ਹਾਂ ਕੰਮ। ਤੇ ਜਦੋਂ ਉਹਦਾ ਨਾਮ ਰੱਖਣਾ ਸੀਗਾ, ਅਖੰਡ ਪਾਠ ਸਾਹਿਬ ਰੱਖਿਆ। ਡਰਾਈਵਰ ਜਿਹੜਾ ਸੀ ਸੰਤ ਮਹਾਰਾਜ ਦਾ ਬਾਬਾ ਹਜੂਰਾ ਸਿੰਘ,
ਸੋ ਉਹ ਜਿਹੜਾ ਸੁਲੇਮਾਨ ਸੀਗਾ ਨਾ, ਮੋਹਨ ਸਿੰਘ ਜਿਹੜਾ, ਉਹ ਬਾਬਾ ਹਜੂਰਾ ਸਿੰਘ ਦੇ ਕਮਰੇ ਦੇ ਵਿੱਚ ਰਹਿੰਦਾ ਹੁੰਦਾ ਸੀ, ਟੂ ਸ਼ੇਅਰ ਦ ਸੇਮ ਰੂਮ, ਅਤੇ ਉਹਦੇ ਨਾਲ ਰੈਗੂਲਰਲੀ ਗੱਲਾਂ ਕਰਦਾ ਰਹਿੰਦਾ ਸੀਗਾ। ਅਤੇ ਜਦੋਂ ਉਹਦਾ ਨਾਮ ਰੱਖਣਾ ਸੀ, ਕਹਿੰਦਾ ਮਹਾਰਾਜ ਜੀ ਵੀ ਉਹ ਜਦੋਂ ਸਰੀਰ ਆਪਣੇ ਪ੍ਰੇਜੂਨੀ ਸੀ, ਉਦੋਂ ਕਹਿੰਦਾ ਸੀ ਮੇਰਾ ਨਾਮ ਗੁਰਪ੍ਰੀਤ ਸਿੰਘ ਰੱਖਿਆ ਜਾਏਗਾ। ਸੰਤ ਮਹਾਰਾਜ ਕਹਿੰਦੇ ਕੋਈ ਨਹੀਂ, ਹਰੇਕ ਪਾਸੇ ਉਹਦੀਆਂ ਮਰਜ਼ੀਆਂ ਨਹੀਂ ਚੱਲਣਗੀਆਂ। ਕਹਿੰਦੇ ਦੇਖੋ ਜੋ ਮਹਾਰਾਜ ਨੂੰ ਪਾਉਂਦਾ। ਫਿਰ ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਦੇ ਉੱਤੇ ਜਦੋਂ ਹੁਕਮਨਾਮਾ ਵਾਲਿਆ ਤਿੰਨੇ ਪਦਾਂ ਦੇ ਨਾਲ ਗੱਗਾ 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 ਅੱਖਰ ਆਇਆ, ਸੰਤ ਮਹਾਰਾਜ ਨੇ ਉਹਦਾ ਨਾਮ ਰੱਖਿਆ ਗੁਰਬਖਸ਼ੀ ਸਿੰਘ, ਨਾਮ ਬਦਲਤਾ, ਗੁਰਬਖਸ਼ੀ ਸਿੰਘ ਨਾਮ ਰੱਖਿਆ ਉਹਦਾ। ਫਿਰ ਉੱਥੋਂ ਗੋਡ ਦੋਸ ਦਾਸ ਦੀਵਾਨ ਜਿਹੜੇ ਸੀਗੇ ਨਾ, ਵੀ ਗੋਡ ਦੋਸ ਰਿਕਾਰਡਿੰਗਸ ਐਜ਼ ਵੈਲ ਆਫ ਦੋਸ ਫੋਟੋਜ਼ ਐਜ਼ ਵੈਲ ਹੈਗੀਆਂ। ਸੰਤ ਮਹਾਰਾਜ ਦੇ ਨਾਲ ਬੈਠਾ, ਸੰਤ ਮਹਾਰਾਜ ਸਿਰ 'ਤੇ ਉਹਦੇ ਮੁੰਡੇ ਦੇ ਸਿਰ 'ਤੇ ਹੱਥ ਰੱਖਿਆ ਹੋਇਆ ਜਦੋਂ ਨਾਮ ਰੱਖਿਆ ਸੀ ਉਹਦਾ। At the moment, he's living in America. Yeah. His parents have passed away now. There's probably like hundreds of stories of this with Sant Ji. Hundreds. Yeah, hundreds and hundreds and hundreds. Oh my goodness, I could sit here all day and night. If you enjoyed this video, be sure to check out the full podcast on our second channel, BOS TV. And don't forget to like, share, and subscribe. Let's get it to 10K subs.